मछली जल की रानी है, जीवन उसका पानी है, हाथ लगाओ डर जाएगी, बाहर निकालो मर जाएगी। ग्लोबल पंजाब टीवी वेख रहे सारे दर्शकों नू, अंकल आंटियां नू मेरे वालों हैलो। मैनू पता है गल्ला विद गुलाबो तुहाडा फेवरेट शो हैगा ना, पता है गुलाबो दीदी ना मैं उन्हां दी छोटी भैन हैगी आ, ते अज ना मैं तुहाडे नाल गल्लां बातां करन आई आ। तुहानू पता लग ही गया हैगा अज सानू छुट्टियां पै गईआं ने, सारा नू छुट्टियां पै गईआं, सानू भी पै गईआं, उधर भी पै गईआं, इधर भी पै गईआं, सारे पासे छुट्टियां छुट्टियां हो रही हैं। ते मैं क्या अज तुहाडे नाल गल्लां बातां करके आवांगे कि तुसीं छुट्टियां विच की करदे हो, अपने बच्चे नू कित्थे भेजदे हो, कमान लै के जांदे हो कि मेरे मम्मी डैडी वांगू नानके ही भेज दिंदे हो। मैनू पता आ अद्धे लोग तो पंजाब आने बारे सोच रहे होने, तो असी बाहर जाने बारे सोच रहे हैं। पता है मेरे मम्मी डैडी मैं कितने नहीं घुमान लैके जाते, जो छुट्टियां होंगे ना मैं होमवर्क करने ला देंगे ने। तुम अच्छ दसना है भी तुम भी अपने बच्चे ने इदा करते हो, छुट्टियाँ कितने नहीं लैके जाते। फोन करना आ 3 4 7 2 5 2 1 2 3 2 से, ठीक है आप इन बड़िया गल् करा। मेरे मम्मी पापा कहें तू तो गल् ही बड़िया कर दी, मैं कभी गल् की कदे भी नहीं, कहते शरारत बड़िया कर दी है। पता जो मैं स्कूल जानी हाँ ना, कहते 3 4 घंटे तो आप सौखे क्ड लें कि तू शरारत इं कर दी है। मैं कभी शरारत की ही नहीं, दसो अज तुम मैं दस्यो, मैं तेनाली गल बात करूँगी, मैं दस्यो मैं पहले शरारत कर दी हाँ नहीं करती मैं। वह कहें उन्होंने बस चले वो मैं संडे न भी भेजते स्कूले, कहने तू इन शरारत कर दी हूँ, तो मैं छुट्टियां पै गई, मैं तो सारी कसर कडूंगी, उन्होंने ना सारिया शरारत करके विखाऊंगी। बंदा पूछे जो हाथ चो पानी का गिलास थले डिग गया फिर की होया, मैं दसो ता की होया, भला बच्चे शरारत नहीं करते। पता है पिछली बार ना आप शिमले कश्मीर तो मनाली गए ही नहीं, तो ऐतकी आप गोवा ते पंजाब जाना ही नहीं, हासे पा रही। मेरी मम्मी डैडी कहते तू हासे भी बड़े पानी है, कहते टीवी ते जाके हासे पा। हूँ मैं टीवी ते हासे पावा, घर होमवर्क करा, तुहाडे नाल गल्लां करा, की करा, मैनू दसो है कि नहीं। गल्लां ही करी जांदे ने सारे मेरे नाल, मैनू कहिंदे तू शरारतां भी करदी आ, तू घूमन भी जाना आ, तैनू एक पनिशमेंट मिलनी आ भी तैनू कितें घूमन लई नहीं भेजना। पता है मेरी क्लास दे सारे बच्चे कोई अमरीका चल जांदा छुट्टियां च, कोई कनेडा चल जांदा, मेरे मम्मी डैडी मैनू नानके भेज दिंदे ने। दसो उन्होंने तो मामे नू फोन भी करता, कहिंदे इदां करो इहनू आके लै जाओ। है मैं क्यों जावा नानी घर, मैं नहीं बाहर जाना। पिछली बार ना आप जलियांवाले बाग गए सीगे, तो जलियांवाले बाग जाके ना उत्थे हैगा ना वो गोल्डन टेंपल, उत्थे भी चल गए आपां, उत्थे जाके मैं गोल गप्पे खाधे, फिर उत्थे कड़ाह प्रसाद मिलता है ना वह भी मैं खा लिया। मैं घर आके मम्मी नूं कहा, मैं कहा मम्मी उदां दा कड़ाह प्रसाद बना के दो, कहिंदे उदां दा ते नहीं बनना, प्रसाद तां प्रसाद हुंदा है, वाकई उदां दा बनिया ही नहीं, उदां दा स्वाद नहीं आया जो गोल्डन टैंपल च आया सीगा ना। ते मैं फिर सोचा आपां ना कड़ाह प्रसाद खान दोबारा गोल्डन टैंपल चल जाना अगली छुट्टियां विच। हुण मैनूं छुट्टियां पै गईआं, अंकल आंटी तुसीं मैनूं दस्सो तुहाडे बच्चे किद्दां छुट्टियां मनांदे ने। हैलो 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 अंकल सति श्री अकाल। सति श्री अकाल अंकल, तुहाडा नां की आ? ना मेरा बलबीर मुल्तानी। अंकल थोड़ी आवाज इतनी भारी आ। हां भारी आ, भारी आ चुकना ता भारी आवाज। अच्छा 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 अच्छा, तुसी नाले इन्ने बड़े हो, थोड़ी आवाज भारी आ, मैं ते इतनी जी आ ना मेरी आवाज फिर उदां दी आ ना। हां तुसी निक्के न्याणे हो ना, अजे छोटी बच्चे हो ना तुसी, है ना। अंकल नाले कित्थों बोलदे, अमरीका तो? मैनूं पता लगे ना किथे की फोन तेरे मम्मी डैडी दा, फेर ही मैं लाऊं। हां एक मेल आईडी आंदी होनी है स्क्रीन ते, ओरे ते तुसीं लिख के भेज दो, मैं मम्मी डैडी नूं ओही अगे भेज देनी आ। कुल्लू मनाली नैनीताल सारे घूमदा। मनाली कि कुल्लू मनाली, मेरे मम्मी डैडी मैनू कहंदे ते हैगे उत्थे लैके जाना, पर लैके नहीं जांदे उत्थे ना। उधर ना तू जाई, तू छोटी है डिग पेंगी, तो पहाड़ बड़े डिग देने उत्ते, पहाड़ा थले आ जाएंगी। ओ भी यही बहाना मार देने, तुसी सारे बड़े जड़े हैगे ना बड़े चलाक हैगे हो। ते अंकल इस बार छुट्टियां पै गईआं उत्थे बच्चियां नू? हां इत्थे छुट्टियां पै गईआं। पै गईआं
ठीक है अंकल, तुसी घूमन जाओ, बाय। अच्छा बाय। हेलो अंकल, नमस्ते अंकल। हेलो मेरा गाड़ी। हेलो हेलो आंटी जी, सत श्री अकाल। मेनू हाले मैप दा पता नहीं लगदा, कित्थे अमरीका, कित्थे कनेडा, कित्थे न्यूयॉर्क, कित्थे टोरंटो, पता नहीं की ना है। फिर जो निके होंगे पिंड लैके जाते होने ਉਹ ਕਹਿੰਦੇ ਤੂੰ ਸ਼ਾਤਾ ਬਾਲੀਆਂ ਕਰਦੀ, ਤੈਨੂੰ ਲੈ ਕੇ ਨਹੀਂ ਜਾਣਾ ਕਿਤੇ। ਮੈਂ ਹੁਣੇ ਉਹਨਾਂ ਨੂੰ ਕਹਿ ਕੇ ਆਂਦੀ ਆਂ ਦੋ ਆਖੇ ਘਰ ਮੰਮੀ ਮੈਂ ਸ਼ਰਾਤਾ ਨਹੀਂ ਕਰਾਂਗੀ, ਮੈਂ ਸਿਆਣਾ ਬੱਚਾ ਬਣਾਂਗੀ। ਮੈਂ ਝੂਠ ਬੋਲਦਾਗੀ ਕਿ ਮੈਂ ਸ਼ਾਤਾ ਨਹੀਂ ਕਰਾਂਗੀ, ਪਰ ਮੈਂ ਥੋੜੀ ਥੋੜੀ ਸ਼ਾਤਾ ਕਰਨੀ ਆਂ। ਆਹ ਇਸ ਤਰ੍ਹਾਂ ਕਰ ਨਹੀਂ। ਠੀਕ ਹੈ ਠੀਕ ਹੈ ਆਂਟੀ, ਮੈਂ ਉਹਨਾਂ ਨੂੰ ਕਹਿ ਕੇ ਆਂਦੀ ਆਂ। ਸਤਿ ਸ਼੍ਰੀ ਅਕਾਲ। ਆ ਕਹਿ ਕੇ ਆਪ ਮੈਨੂੰ ਲੈ ਕੇ ਜੋ ਛੁੱਟੀਆਂ ਹੋਣੀਆਂ ਨੇ ਪੁੰਨੂ ਮਲਾਣੀ। ਤੁਸੀਂ ਬਾਰੇ ਚੰਗੇ ਹੋ ਆਂਟੀ। ਠੀਕ ਹੈ ਮੈਂ ਕਹਿਣੀ ਆ ਉਹਨਾਂ ਨੂੰ ਹੁਣੇ। ਉਹ ਫਿਰ ਲੈ ਜਾਣਗੇ। ਓਕੇ ਬਾਏ ਬਾਏ। ਹੈਲੋ ਹੈਲੋ ਸਤਿ ਸ਼੍ਰੀ ਅਕਾਲ ਗੁਲਾਬੋ ਦੀ ਭੈਣ ਜੀ, ਕੀ ਹਾਲ ਚਾਲ ਹੈ? ਠੀਕ ਆ ਜੀ, ਵੇਖੋ ਮੈਂ ਤਾਂ ਬਿਲਕੁਲ ਠੀਕ ਆ। ਛੁੱਟੀਆਂ ਪਈਆਂ ਆ, ਥੋੜੀ ਜੀ ਭੱਜ ਦੌੜ ਲੱਗੀ ਆ ਵੀ ਕਿੱਧਰ ਨੂੰ ਜਾਣਾ ਆ। ਹਾਂਜੀ ਮੈਂ ਦਵਿੰਦਰ ਬੋਲ ਰਹੀ ਹਾਂ ਕਨੈਕਟਿਕਟ ਤੋਂ। ਹਾਂ ਮੈਨੂੰ ਦੀਦੀ ਦੱਸਦੀ ਸੀ। ਤੁਸੀਂ ਮੇਰੇ ਕੋਲ ਆ ਜਾਓ। ਤੁਹਾਡੇ ਕੋਲ ਆ ਜਾ, ਕਿੱਥੇ ਤੁਸੀਂ? ਹੋਰ ਕਿੱਥੇ, ਮੇਰੇ ਕੋਲ ਆ ਜਾਓ ਤੁਸੀਂ। ਕਿੱਧਰ ਭਲਾ? ਅਮਰੀਕਾ। ਅਮਰੀਕਾ? ਆਂਟੀ ਜੀ ਬਾਲਾ ਦੂਰ ਆ। ਕੋਈ ਗੱਲ ਨਹੀਂ, ਦਿਲ ਲੱਗ ਜੂਗਾ ਅਸੀਂ ਤੁਹਾਡਾ ਦਿਲ ਲਗਾ ਦੇਵਾਂਗੇ। ਪੱਕੀ ਗੱਲ ਆ, ਮੈਨੂੰ ਘੁਮਾਉਣ ਲੈ ਕੇ ਜਾਓਗੇ? ਹਾਂਜੀ ਹਾਂਜੀ, ਹਾਂ ਹਾਂ ਲੈ ਕੇ ਜਾਵਾਂਗੇ। ਫਿਰ ਆਈਸਕ੍ਰੀਮ ਵੀ ਖਾਣੀ ਆ ਮੈਂ, ਸਭ ਕੁਝ ਖਿਲਾਉਂਗੀ। ਗੋਲਗੱਪੇ ਜੋ ਤੁਸੀਂ ਕਹੋਗੇ ਤੁਸੀਂ ਉਹੀ, ਤੁਹਾਨੂੰ ਉਹੀ ਖਿਲਾਉਂਗੀ, ਕਿਉਂਕਿ ਤੁਸੀਂ ਮੇਰੇ ਬੱਚਿਆਂ ਜਿੱਦਾਂ ਆ, ਜਿੱਦਾਂ ਮਾਵਾਂ ਨੂੰ ਮਾਵਾਂ ਨੂੰ ਮਾਵਾਂ ਬੱਚਿਆਂ ਨੂੰ ਖਿਲਾਉਂਦੀਆਂ, ਅਸੀਂ ਤੁਹਾਨੂੰ ਵੀ ਉੱਦਾਂ ਖਿਲਾਵਾਂਗੇ ਜਿੱਦਾਂ ਮੈਂ ਆਪਣੇ ਬੱਚਿਆਂ ਨੂੰ ਖਿਲਾਇਆ, ਤੁਹਾਨੂੰ ਵੀ ਉੱਦਾਂ ਖਿਲਾਵਾਂਗੇ। ਤੇ ਤੁਸੀਂ ਉਹਨਾਂ ਨੂੰ ਕਿੱਥੇ ਘੁਮਾਉਣ ਲੈ ਕੇ ਜਾਂਦੇ ਸੀਗੇ? ਅਸੀਂ ਉਹਨਾਂ ਨੂੰ ਜਿੱਦਾਂ ਵੀਕਐਂਡ ਹੁੰਦਾ ਸੀ, ਗਰਮੀਆਂ ਹੁੰਦੀਆਂ ਸੀ, ਗਰਮੀਆਂ 'ਚ ਅਸੀਂ ਉਹਨਾਂ ਨੂੰ ਬੀਚ 'ਤੇ ਲੈ ਜਾਂਦੇ ਹੁੰਦੇ ਸੀ, ਅਤੇ ਫਿਰ ਜਾਂ ਕਦੀ ਬਾਹਰ ਨਿਊਯੋਰਕ ਲੈ ਜਾਣਾ ਘੁਮਾਉਣ ਵਾਸਤੇ, ਜਾਂ ਕਦੀ ਫਰੈਂਡਾਂ ਨੂੰ ਘਰ ਬੁਲਾ ਲੈਣਾ, ਫਰੈਂਡਾਂ ਦੇ ਘਰ ਚਲੇ ਜਾਣਾ। ਮੈਂ ਅਸੀਂ ਉਹਨੂੰ ਸਾਰੇ ਪਾਸੇ ਘੁਮਾਇਆ ਸੀ। ਸਾਰਾ ਤੁਸੀਂ ਘੁਮਾਉਂਦੇ ਹੋ, ਮੈਂ ਚੱਲੀ ਆਂਟੀ, ਮੈਂ ਮੰਮੀ ਡੈਡੀ ਨੂੰ ਕਹਿੰਦੀ ਮੈਨੂੰ ਅਮਰੀਕੇ ਭੇਜੋ ਬਸ। ਠੀਕ ਆ, ਤੁਸੀਂ ਮੇਰੇ ਕੋਲ ਆ ਜਾਓ, ਮੈਂ ਹੁਣੇ ਹੁਣੇ ਕਹਿ ਕੇ ਆਉਂਦੀ ਹਾਂ। ਠੀਕ ਆ ਠੀਕ ਆ, ਬਾਏ ਆਂਟੀ ਜੀ, ਉਦਾਸ ਨਹੀਂ ਹੋਣਾ। ਓਕੇ ਠੀਕ ਹੈ ਬਾਏ। ਆ ਵੇਖੋ ਸਾਰੇ ਅੰਕਲ ਆਂਟੀਆਂ ਨੇ ਮੈਨੂੰ ਦੱਸਿਆ ਵੀ ਉਹ ਆਪਣੇ ਬੱਚਿਆਂ ਨੂੰ ਨਾ ਕਿਤੇ ਘੁਮਾਉਣ ਲੈ ਕੇ ਜਾਂਦੇ ਪਏ ਨੇ। ਮੈਂ ਵੀ ਨਾ ਹੁਣ ਬਾਹਰ ਨੂੰ ਚੱਲ ਜਾਣਾ, ਕਹਿੰਦੇ ਉੱਥੇ ਕੰਟੈਸਟ ਚੱਲ ਰਿਹਾ ਆ ਦਿਲਜੀਤ ਦੋਸਾਂਝ ਜੀ ਦੇ ਨਾਲ, ਨਾ ਡਿਨਰ ਕਰਨ ਦਾ ਕੰਟੈਸਟ ਚੱਲ ਰਿਹਾ। ਕੁਛ ਵੀ ਨਹੀਂ ਹੈਗਾ, ਆਸਾਨ ਜਿਹਾ ਸਵਾਲ ਹੈਗਾ ਆ, ਉਹਦਾ ਜਵਾਬ ਦੇਣਾ ਆ ਵੀ ਦਿਲਜੀਤ ਜੀ ਨੇ ਆਪਣੀ ਜਿਹੜੀ ਪਹਿਲੀ ਬੋਲੀਵੁੱਡ ਮੂਵੀ ਸੀਗੀ ਨਾ ਉਹ ਕਿਹੜੀ ਸੀਗੀ ਉਹਨਾਂ ਨੇ, ਜਿਹਦੇ ਵਿੱਚ ਉਹਨਾਂ ਨੇ ਅਪੀਅਰੈਂਸ ਵੀ ਦਿੱਤੀ ਸੀ ਅਤੇ ਨਾਲੇ ਗਾਣਾ ਵੀ ਗਾਇਆ ਸੀਗਾ, ਅਤੇ ਆਪਸ਼ਨਸ ਵੀ ਹੈਗੀਆਂ ਆ ਮੈਨੂੰ ਪਤਾ ਆ, ਉਹਦੀਆਂ ਆਪਸ਼ਨਸ ਨਾ ਐਡ ਵਿੱਚ ਚੱਲਦੀਆਂ ਨੇ, ਨਾਲੇ ਨੰਬਰ ਵੀ ਹੈਗਾ ਜਿਹਦੇ 'ਤੇ ਮੈਸੇਜ ਕਰਨਾ। ਨਿਊ ਜਰਸੀ ਦੇ ਵਿੱਚ 14 ਤਰੀਕ ਨੂੰ ਹੈਗਾ ਆ, ਅਤੇ ਕਹਿੰਦੇ 10 ਤਰੀਕ ਨੂੰ ਐਂਟਰੀਆਂ ਵੀ ਬੰਦ ਹੋ ਜਾਣੀਆਂ। ਮੈਂ ਤਾਂ ਚੱਲੀ ਫਟਾਫਟ ਮੈਸੇਜ ਭੇਜਣ, ਬਾਏ। ਇੱਕ ਨਿੱਕਾ ਜਿਹਾ ਬ੍ਰੇਕ ਲੈ ਕੇ ਆਉਂਦੀ ਹਾਂ, ਬਾਏ ਬਾਏ ਬਾਏ। ਜੋਨੀ ਜੋਨੀ ਯੈਸ ਪਾਪਾ, ਈਟਿੰਗ ਸ਼ੂਗਰ ਨੋ ਪਾਪਾ, ਟੈਲਿੰਗ ਲਾਏ ਨੋ ਪਾਪਾ, ਅੱਗੇ ਕੀ ਸੀ ਭੁੱਲ ਗਿਆ, ਹਾਂ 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 ਇੱਦਾਂ ਦਾ ਹੀ ਸੀਗਾ। ਮੈਂ ਨਾ ਛੁੱਟੀਆਂ ਵਿੱਚ ਸਾਰੀ ਪੋਈਮਾਂ ਯਾਦ ਕਰ ਲੈਣੀਆਂ ਆ। ਪਤਾ ਮੈਨੂੰ ਛੁੱਟੀਆਂ ਹੁੰਦੀਆਂ ਆ, ਮੇਰੀ ਮੰਮੀ ਆ ਨਾ, ਮੈਨੂੰ ਪਤਾ ਨਹੀਂ ਕੀ ਉਹਨਾਂ ਨੂੰ ਪ੍ਰੋਬਲਮ ਹੈਗੀ ਆ, ਮੈਂ ਆਪਣੇ ਕੱਪੜੇ ਤਿਆਰ ਕਰਨ 'ਤੇ ਲੱਗੀ ਹੁੰਦੀ ਹਾਂ ਸਾਰੇ ਬੈਗ ਵਿੱਚ, ਅਤੇ ਉਹ ਮੇਰੀਆਂ ਕਿਤਾਬਾਂ ਭਰਨ 'ਤੇ ਲੱਗੇ ਹੁੰਦੇ ਆ ਬੈਗ ਦੇ ਵਿੱਚ। ਹੁਣ ਬੰਦਾ ਪੁੱਛੇ ਛੁੱਟੀਆਂ ਵਿੱਚ ਵੀ ਬੰਦੇ ਨੇ ਕਿਤਾਬਾਂ ਲੈ ਕੇ ਤੁਰੀ ਫਿਰ ਨਹੀਂ ਜਾਣਾ ਹੈ, ਦੱਸੋ।
ਨਾਨਕੇ ਜਾਣਾ ਆ ਤੇ ਦੁੱਧ ਮਲਾਈਆਂ ਖਾ ਕੇ ਆਉਣਾ ਕਿ ਉੱਥੇ ਪੜ੍ਹ ਕੇ ਆਉਣਾ ਆ, ਕਿੱਥੇ ਲਿਖਿਆ ਆ ਮੈਨੂੰ ਨਹੀਂ ਸਮਝ ਲੱਗਦੀ। ਕਦੇ ਮੈਨੂੰ ਕਹਿਣਗੇ ਟੇਬਲ ਯਾਦ ਕਰ ਲਾ, ਡੋਰਜਿੰਗ ਯਾਦ ਕਰ ਲਾ, ਪੋਇਮ ਯਾਦ ਕਰ ਲਾ, ਇੰਨੀਆਂ ਪੋਇਮਾਂ ਨੇ ਕਿਤੇ ਸਾਰੀਆਂ ਯਾਦ ਹੁੰਦੀਆਂ ਨੇ। ਨਾਲੇ ਛੁੱਟੀਆਂ ਜਿਹੜੀਆਂ ਹੁੰਦੀਆਂ ਉਹ ਤਾਂ ਬਾਹਰ ਜਾਣ ਨੂੰ ਹੁੰਦੀਆਂ ਆ, ਘੁੰਮਣ ਨੂੰ ਹੁੰਦੀਆਂ, ਪੂਰਾ ਸਾਲ ਪੜ੍ਹਨਾ ਆ, ਛੁੱਟੀਆਂ 'ਚ ਵੀ ਪੜ੍ਹ ਲਓ। ਮੈਨੂੰ ਤਾਂ ਮੈਡਮਾਂ ਦੀ ਨਹੀਂ ਸਮਝ ਲੱਗਦੀ ਵੀ ਛੁੱਟੀਆਂ ਵਿੱਚ ਕੰਮ ਦੇਣ ਵਾਲੀ ਕਿਹੜੀ ਗੱਲ ਹੈ, ਆਪ ਤਾਂ ਲੱਗੀ ਰਹਿੰਦੀ ਹੈ ਸਵੈਟਰ ਬੁਣਨ, ਹੈਂ ਅਤੇ ਸਾਨੂੰ ਲਾ ਦਿੰਦੀ ਹੈ ਪੜ੍ਹਨੇ। ਦੱਸੋ ਸਾਨੂੰ ਕੰਮ ਨਹੀਂ ਕੋਈ, ਆਪਾਂ ਸ਼ਰਾਰਤਾਂ ਨਹੀਂ ਕਰਨੀਆਂ, ਆਪਾਂ ਪੇੜ ਤੋਂ ਅਮਰੂਦ ਤੋੜ ਕੇ ਨਹੀਂ ਖਾਣੇ। ਨਾਲੇ ਕਿੱਥੇ ਟਾਈਮ ਮਿਲਦਾ ਆ ਜਦੋਂ ਆਪਾਂ ਸਕੂਲ ਜਾਂਦੇ ਹਾਂ ਨਾ, ਆਉਂਦੇ ਵਕਤ ਨਾ ਆਪਾਂ ਅਮਰੂਦ ਤੋੜਦੇ ਹਾਂ ਪੇੜ ਤੋਂ, ਬੜਾ ਮਜ਼ਾ ਆਉਂਦਾ। ਫਿਰ ਘਰ ਆ ਕੇ ਕੱਟ ਕੇ ਲੂਣ ਲਾ ਕੇ ਖਾਂਦੇ ਹਾਂ। ਮੇਰੀ ਮੰਮੀ ਫਿਰ ਮੈਨੂੰ ਕੁੱਟਦੀ ਆ, ਕਹਿੰਦੀ ਕਿਤੇ ਘਰੋਂ ਤੋੜੇ ਨੇ ਆ, ਮੈਨੂੰ ਪਹਿਲਾਂ ਇਹ ਦੱਸ। ਹੁਣ ਅਮਰੂਦ ਤੋੜ ਲਏ ਅਤੇ ਤੋੜਨ ਵਾਸਤੇ ਹੀ ਲੱਗੇ ਸੀਗੇ ਨਾ। ਮੈਂ ਹੁਣ ਇਸ ਵਾਰ ਨਾ ਛੁੱਟੀਆਂ 'ਚ ਨਾ ਆ ਜਿਹੜੇ ਅੰਕਲ ਆਂਟੀ ਕਹਿੰਦੇ ਨੇ ਨਾ ਵੀ ਮੇਰੇ ਕੋਲ ਆ ਜਾ ਅਮਰੀਕੇ ਕਨੇਡੇ, ਮੈਂ ਉੱਧਰ ਹੀ ਚੱਲ ਜਾਣਾ ਆ, ਹੈ ਨਾ। ਮੈਨੂੰ ਕਿੰਨੇ ਅੰਕਲਾਂ ਨੇ ਬੋਲਤਾ, ਕਿੰਨੇ ਆਂਟੀਆਂ ਨੇ ਬੋਲਤਾ ਵੀ ਇੱਧਰ ਨੂੰ ਆ ਜਾ, ਕਿਤੇ ਬਾਹਰ ਨੂੰ ਕਹਿੰਦੇ ਨੇ, ਮੈਨੂੰ ਕਿਹੜਾ ਪਤਾ ਆ ਮੈਂ ਕਿਤੇ ਕਿਤੇ ਗਈ ਹਾਂ। ਮੈਂ ਅੱਜ ਮੰਮੀ ਡੈਡੀ ਨੂੰ ਪੱਕਾ ਕਹਿਣਾ ਆ। ਨਾਲੇ ਮੈਂ ਤੁਹਾਨੂੰ ਦੱਸਿਆ ਸੀਗਾ ਨਾ ਜਦੋਂ ਆਪਾਂ ਪਿਛਲੀ ਵਾਰ ਜਲ੍ਹਿਆਂ ਵਾਲੇ ਬਾਗ ਗਏ ਹਾਂ, ਕੜਾਹ ਪ੍ਰਸ਼ਾਦ ਖਾ ਕੇ ਆਏ ਹਾਂ, ਜੇ ਤੁਸੀਂ ਪੰਜਾਬ ਆਉਂਗੇ ਨਾ ਤਾਂ ਉੱਥੇ ਜ਼ਰੂਰ ਜਾਇਓ, ਬੜਾ ਮਜ਼ਾ ਆਉਂਦਾ ਆ। ਨਾਲੇ ਉਹ ਤੁਸੀਂ ਕਿਹੜੀ ਜਗ੍ਹਾ ਕਹਿੰਦੇ ਸੀ, ਮਨਾਲੀ, ਸ਼ਿਮਲਾ, ਉੱਥੇ ਬਰਫ਼ ਪੈਂਦੀ ਆ, ਪਤਾ। ਮੈਂ ਮੰਮੀ ਡੈਡੀ ਨੂੰ ਕਿਹਾ ਮੈਨੂੰ ਬਰਫ਼ ਦੁਕਾਨ ਲੈ ਕੇ ਜਾਓ, ਉਹਨਾਂ ਨੇ ਫਰਿੱਜ ਖੋਲ੍ਹਤਾ ਅਤੇ ਫਰਿੱਜ 'ਚ ਬਰਫ਼ ਦਿਖਾਤੀ। ਮੈਨੂੰ ਪਾਗਲ ਬਣਾਉਂਦੇ ਨੇ ਨਾ, ਉਹ ਸੋਚਦੇ ਨੇ ਨਿੱਕੀ ਜਿਹੀ ਨੂੰ ਪਤਾ ਨਹੀਂ ਲੱਗਦਾ, ਮੈਨੂੰ ਸਭ ਪਤਾ ਲੱਗਦਾ ਆ। ਜੋ ਮੈਂ ਸ਼ਰਾਰਤਾਂ ਕਰਦੀ ਹਾਂ ਨਾ ਮੈਨੂੰ ਕੁੱਟੀ ਜਾਂਦੇ ਨੇ, ਮੇਰੇ ਭਰਾ ਨੂੰ ਕੁਝ ਨਹੀਂ ਕਹਿੰਦੇ ਹੈਗੇ, ਮੈਨੂੰ ਇੰਨਾ ਗੁੱਸਾ ਲੱਗਦਾ। ਪਰ ਕੋਈ ਗੱਲ ਨਹੀਂ, ਮੈਂ ਤੁਹਾਨੂੰ ਅੱਜ ਸਾਰੀਆਂ ਸ਼ਿਕਾਇਤਾਂ ਲਾਊਂਗੀ, ਤੁਸੀਂ ਮੈਨੂੰ ਫੋਨ ਕਰਨਾ ਆ ਜੀ 3477251232 'ਤੇ, ਠੀਕ ਆ। ਨਹੀਂ ਤਾਂ ਮੈਂ ਤੁਹਾਨੂੰ ਦੱਸਿਆ ਸੀਗਾ ਨਾ ਹੁਣੀ ਹੁਣੀ ਜਿਹੜੀ ਐਡ ਚੱਲੀ ਸੀਗੀ ਦਿਲਜੀਤ ਦੋਸਾਂਝ ਵਾਲੀ, ਮੈਂ ਉੱਥੇ ਚੱਲ ਜਾਣਾ ਨਿਊ ਜਰਸੀ। ਕਹਿੰਦੇ ਉੱਥੇ ਡਿਨਰ ਕਰਨ ਨੂੰ ਵੀ ਮਿਲਣਾ ਆ ਦਿਲਜੀਤ ਅੰਕਲ ਦੇ ਨਾਲ, ਨਾਲੇ ਉੱਥੇ ਸ਼ੋਅ ਵੀ ਹੈਗਾ ਆ 14 ਤਰੀਕ ਨੂੰ। ਮੈਂ ਤਾਂ ਫਟਾਫਟ ਮੈਸੇਜ ਭੇਜ ਆਈ ਕਿਉਂਕਿ ਕਹਿੰਦੇ ਸੀਗੇ 10 ਤਰੀਕ ਨੂੰ ਐਂਟਰੀਆਂ ਹੀ ਬੰਦ ਹੋ ਜਾਣੀਆਂ ਆ। ਮੈਂ ਫਟਾਫਟ ਮੈਸੇਜ ਭੇਜਤਾ, ਉਹ ਕਿਹੜੀ ਬੋਲੀਵੁੱਡ ਮੂਵੀ ਸੀਗੀ ਨਾ ਜਿਹਦੇ ਵਿੱਚ ਉਹਨਾਂ ਨੇ ਅਪੀਅਰੈਂਸ ਵੀ ਦਿੱਤੀ, ਨਾਲੇ ਆਪਣੀ ਆਵਾਜ਼ ਵੀ ਦਿੱਤੀ ਸੀ। ਮੈਨੂੰ ਤਾਂ ਪਤਾ ਸੀਗਾ ਜਵਾਬ, ਆਪਸ਼ਨਾਂ ਦੇਖ ਕੇ ਮੈਨੂੰ ਝੱਟ ਪਤਾ ਲੱਗ ਗਿਆ, ਉਹ ਨੰਬਰ ਦਿੱਤਾ ਸੀ ਮੋਰ 'ਤੇ, ਮੈਸੇਜ ਕਰਤਾ। ਤੁਸੀਂ ਵੀ ਫਟਾਫਟ ਕਰ ਦਿਓ ਅੰਕਲ ਆਂਟੀ। ਨਾਲੇ ਮੈਂ ਮੰਮੀ ਡੈਡੀ ਕਹਿੰਦੇ ਜਦੋਂ ਉਹਨਾਂ ਦੇ ਨਾਲ ਡਿਨਰ ਕਰਨਾ ਉਹ ਸਿਰਫ ਵਿਨਰ ਨੇ ਕਰਨਾ ਆ, ਸਾਰਿਆਂ ਨੂੰ ਨਹੀਂ ਮੌਕਾ ਮਿਲਣਾ। ਹਾਂ, ਜਿਹੜਾ ਚੱਕ ਪੰਜਾਬੀ ਸਾਡੇ ਸ਼ੋਅ ਆਉਂਦਾ ਆ ਨਾ ਇੱਕ ਇੱਥੇ ਗਲੋਬਲ ਪੰਜਾਬੀ ਦੇ ਵਿੱਚ, ਉਹਦੇ 'ਤੇ ਨਾ ਉਹਨਾਂ ਨੇ ਵਿਨਰ ਕੱਢਣਾ ਆ, ਲੱਕੀ, ਕਹਿੰਦੇ ਲੱਕੀ ਹੋਊਗਾ। ਹਾਂ, ਅੰਕਲ ਆਂਟੀ ਨੂੰ ਪੁੱਛ ਲਈਏ ਉਹਨਾਂ ਨੇ ਕੀ ਕੀਤਾ ਆ। ਹੈਲੋ ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਹੈ ਜੀ, ਕੌਣ ਬੋਲਦੇ ਹੋ? ਮੈਂ ਭਾਵੀ ਬੋਲਦੀ ਪਈ, ਨਿਊਯਾਰਕ ਤੋਂ। ਨਿਊਯਾਰਕ ਤੋਂ ਬੋਲਦੇ ਪਿਓ? ਹਾਂਜੀ। ਇਹ ਦੂਰੋਂ? ਹਾਂਜੀ, ਮੈਂ ਕਿਹਾ ਛੋਟੀ ਭੈਣ ਨੂੰ ਮਿਲਣੀ। ਹਾਂ, ਹਨਾ, ਗਲਵ ਦੀ ਛੋਟੀ ਭੈਣ ਆ ਮੈਂ। ਹਾਂ, ਛੋਟੀ ਭੈਣ ਗਲਵ ਦੀ ਨੂੰ ਮੈਂ ਕਿਹਾ ਮਿਲ ਲਿਆ। ਤੁਸੀਂ ਕਿਵੇਂ ਚੱਲ ਰਹੇ? ਮੈਂ ਠੀਕ ਹਾਂ। ਕਿੱਥੇ ਜਾਣਾ ਛੁੱਟੀਆਂ ਬਤਾਓ? ਹਾਂ, ਜਿੱਥੇ ਤੁਸੀਂ ਲੈ ਜਾਓਗੇ। ਤੁਸੀਂ ਕਿੱਥੇ ਲੈ ਕੇ ਜਾਣਾ ਮੈਨੂੰ? ਤੁਸੀਂ ਨਿਊਯਾਰਕ ਆ ਜਾਓ। ਨਿਊਯਾਰਕ? ਇੰਨੀ ਦੂਰ ਮੈਨੂੰ ਪਤਾ ਨਹੀਂ, ਰਸਤਾ ਨਹੀਂ ਪਤਾ। ਇਹ ਖੱਬੇ ਮੁੜ ਕੇ ਸੱਜੇ ਆਣਾ, ਉਧਰ ਨੂੰ ਪੈਂਦਾ ਨਾ? ਮੈਨੂੰ ਪਤਾ, ਮੈਂ ਇੱਕ ਵਾਰੀ ਵੇਖਿਆ ਸੀਗਾ ਨਿਊਯਾਰਕ, ਉਧਰ ਨੂੰ ਪੈ ਜਾਂਦਾ ਜਿਹਦੇ ਕੋਲ ਗੋਲਗੱਪੇ ਵਾਲੀ ਰੇਹੜੀ ਵੀ ਲੱਗੀ ਹੁੰਦੀ ਆ। ਗੋਲਗੱਪੇ ਵੀ, ਸਮੋਸੇ ਵੀ, ਸਾਰੇ ਮਿਲਣਗੇ, ਸਾਰਾ ਪਤਾ ਆ। ਤੁਸੀਂ ਵੀ ਜਾਂਦੇ ਸੀਗੇ ਛੁੱਟੀਆਂ 'ਚ ਘੁੰਮਣ? ਅਸੀਂ ਵੀ ਜਾਂਦੇ ਹਾਂ ਘੁੰਮਣ, ਇੰਡੀਆ, ਪਰ ਗਰਮੀ ਬੜੀ ਹੁੰਦੀ ਨਾ। ਗਰਮੀ ਬੜੀ ਹੁੰਦੀ, ਗਰਮੀ ਬੜੀ ਲੱਗਦੀ, ਲਾਈਟ ਨਹੀਂ ਆਉਂਦੀ, ਫਿਰ ਪ੍ਰੋਬਲਮ ਆ ਜਾਂਦੀ। ਤੇ ਬਰਫ਼ ਦੇਖਣ ਚੱਲ ਜਾਓ। ਬਰਫ਼ ਦੇਖਣ ਬੱਚੇ ਨਹੀਂ ਜਾਂਦੇ, ਬੱਚੇ ਕਹਿੰਦੇ ਨਹੀਂ ਜਾਣਾ। ਬਰਫ਼ ਤਾਂ ਇੱਥੇ ਦੇਖ ਲਈ ਸੀ ਨਾ, ਨਿਊਯਾਰਕ 'ਚ ਬਹੁਤ ਪੈਂਦੀ ਬਰਫ਼। ਸਾਡੇ ਫਰਿੱਜ 'ਚ ਵੀ ਬਹੁਤ ਪੈਂਦੀ ਆ। ਤੁਹਾਡੇ ਫਰਿੱਜ 'ਚ ਵੀ ਪੈਂਦੀ? ਤੁਹਾਡੇ ਸਟ੍ਰੀਟਾਂ 'ਤੇ ਪੈਂਦੀ ਹੈ, ਰੋਡ 'ਤੇ ਪੈਂਦੀ ਹੈ, ਬਹੁਤ ਸਨੋਅ ਪੈਂਦੀ ਹੈ ਇੱਥੇ। ਰੋਡ 'ਤੇ ਬਰਫ਼ ਇਕੱਠੀ ਕਰ ਲੈਂਦੇ ਹੋਣੇ, ਗੋਲਾ ਬਣਾ ਕੇ ਖਾਂਦੇ ਹੋਣੇ ਉਹ? ਬਿਲਕੁਲ, ਕਿ ਕੋਈ ਵੱਡੇ ਵੱਡੇ ਬਣਾ ਲਈ ਦੇ ਨੇ ਪੁਲ ਬਰਫ਼ ਦੇ। ਇੰਨੀ ਬਰਫ਼? ਬਾਹਰਲਾ ਤਾਂ ਮਾਹੌਲ ਹੀ ਹੋਰ ਹੈਗਾ। ਇਹ ਤਾਂ ਮੈਨੂੰ ਪਤਾ ਨੀ, ਨਾਨੀ ਘਰ ਫਰਿੱਜ 'ਚ ਖੋਲੀ ਤਾਂ ਉੱਥੇ ਬਰਫ਼ ਪਈ ਹੁੰਦੀ, ਉਹਦਾ ਗੋਲਾ ਬਣਾ ਕੇ ਖਾ ਲਈਦਾ ਆ। ਇੱਥੇ ਗੋਲੇ ਨਹੀਂ ਬਣਾਉਂਦੇ, ਇੱਥੇ ਵੱਡੇ ਵੱਡੇ ਪੁਤਲੇ ਬਣਾਉਂਦੇ ਨੇ ਸਨੋਅ ਦੇ। ਸਨੋਮੈਨ? ਹਾਂ, ਸਨੋਮੈਨ ਬਣਾਉਂਦੇ। ਉਹਦੇ ਤੇ ਫਿਰ ਸਾਰਾ ਰੂਹ ਅਫਜ਼ਾ ਪਾ ਕੇ ਤੇ ਉਹਨੂੰ ਖਾ ਜਾਂਦੇ ਹੋਣੇ ਉਹ? ਪੰਜਾਬ ਨੂੰ ਕਦੋਂ ਛੁੱਟੀਆਂ ਪੈਣੀਆਂ ਆਂਟੀ? ਮੇਰੇ ਬੱਚਿਆਂ ਨੂੰ ਛੁੱਟੀਆਂ ਪੈਂਦੀਆਂ ਨੇ ਜੂਨ 28 ਨੂੰ। ਜੂਨ? ਹਾਂ, ਕੋਲ ਹੀ ਤਾਂ ਹੈਗੀ ਆ। ਹਾਂ, ਇਹ ਬਹੁਤ ਦੂਰ ਹੈ। ਦੂਰ ਹੈ?
ਮੰਮੀ ਕਹਿੰਦੀ ਕੋਲ ਹੀ ਆ 28 29 ਕੋਲ ਹੀ ਆ ਕਿੱਦਾਂ ਪਤਾ ਨਹੀਂ ਆਂਟੀ ਮੈਨੂੰ ਇੰਨਾ ਨਹੀਂ ਪਤਾ ਲੱਗਦਾ ਪਤਾ ਮੇਰੀ ਮੰਮੀ ਮੈਨੂੰ ਕਹਿੰਦੀ ਜਾਂਦੀ ਆ ਟੇਬਲ ਟੇਬਲ ਯਾਦ ਕਰਾਉਂਦੇ ਤੁਸੀਂ ਆਪਣੇ ਬੱਚਿਆਂ ਨੂੰ ਨਹੀਂ ਮੇਰੇ ਬੱਚੇ ਟੇਬਲ ਆਪੇ ਕਰ ਲੈਂਦੇ ਆਂਟੀ ਤੁਹਾਡੇ ਬੱਚੇ ਕਿੰਨੇ ਸਿਆਣੇ ਨੇ ਤਾਂ ਹੀ ਮੇਰੀ ਮੰਮੀ ਮੈਨੂੰ ਕੁੱਟਦੀ ਆ ਕਹਿੰਦੀ ਬੱਚੇ ਕਿੰਨੇ ਸਿਆਣੇ ਹੁੰਦੇ ਆ ਤੂੰ ਤਾਂ ਸ਼ਰਾਰਤਾਂ ਹੀ ਕਰਦੀ ਰਿਹਾ ਕਰ ਬਸ ਨਹੀਂ ਤੇ ਤੁਸੀਂ ਆਣੀ ਤੇ ਤਾਂ ਹੀ ਇੱਥੇ ਆਈ ਹੈ ਨਾ ਮੇਰੀ ਭੈਣ ਦੱਸੋ ਇਹ ਗੱਲ ਉਹਨਾਂ ਨੂੰ ਜਾ ਕੇ ਦੱਸਣੀ ਆ ਮੈਂ ਅੱਜ ਓਕੇ ਜ਼ਰੂਰ ਮੈਂ ਆਵਾਂਗੀ ਤੇ ਫਿਰ ਮੈਂ ਤੈਨੂੰ ਮਿਲਾਂਗੀ ਤੇਰੀ ਮੰਮੀ ਪਾਪਾ ਠੀਕ ਆ ਸਾਡਾ ਘਰ ਪਤਾ ਨਾ ਜ਼ਰੂਰ ਮੈਂ ਹਾਂ ਮੈਨੂੰ ਪਤਾ ਹੈ ਮੈਂ ਨਾ ਗਲੋਬਲ ਵਾਲੇ ਨੂੰ ਕਾਲ ਕਰਕੇ ਤੇ ਤੁਹਾਡੇ ਘਰ ਦਾ ਐਡਰੈਸ ਲੈ ਸਾਡੇ ਘਰ ਉਹ ਸੱਜੇ ਮੁੜ ਕੇ ਜਿਹੜਾ ਖੱਬੇ ਆਂਦਾ ਨਾ ਪਹਿਲਾਂ ਹਾਂ ਹਾਂ ਉਹਦੇ ਨਾਲ ਹੀ ਤੁਸੀਂ ਨੂਡਲ ਵਾਲੀ ਰੇੜੀ ਆ ਓਕੇ ਓਕੇ ਉੱਥੇ ਨੂੰ ਮੁੜਨਾ ਨੂਡਲ ਨਹੀਂ ਮੈਂ ਖਾਣੇ ਮੈਂ ਬਹੁਤ ਨੂਡਲ ਮੇਰੇ ਢਿੱਡ ਭਰ ਆਇਆ ਮੇਰੇ ਕਾ ਦਾ ਕਾ ਆਪਾਂ ਆਂਟੀ ਜੀ ਖਾਣੇ ਨਹੀਂ ਆਪਾਂ ਨੂਡਲ ਨੂਡਲ ਵਾਲ ਨੂੰ ਪੁੱਛ ਲਿਓ ਵੀ ਜਿਹੜੀ ਕੁੜੀ ਇੱਥੇ ਰੋਜ਼ ਨੂਡਲ ਖਾਣ ਆਂਦੀ ਆ ਨਾ ਉਹ ਕਿੱਥੇ ਰਹਿੰਦੀ ਆ ਜਰੂਰ ਸ਼ੋਰ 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 ਉੱਥੇ ਬਸ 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 ਹਾਂ ਓਕੇ ਜੀ ਬਹੁਤ ਚੰਗਾ ਲੱਗਾ ਮੇਰੀ ਛੋਟੀ ਭੈਣ ਨਾਲ ਗੱਲ ਕਰਕੇ ਮੈਨੂੰ ਵੀ ਚੰਗਾ ਲੱਗਾ ਤੁਸੀਂ ਮੈਨੂੰ ਬਾਹਰ ਨੂੰ ਲੈ ਜਾਣਾ ਓਕੇ ਜ਼ਰੂਰ ਜ਼ਰੂਰ ਮੈਂ ਆਵਾਂਗੀ ਨਾ ਇੰਡੀਆ ਵਿੱਚ ਤੈਨੂੰ ਜ਼ਰੂਰ ਪਿੱਕ ਕਰਕੇ ਲੈ ਕੇ ਆਵਾਂਗੀ ਟਿਕਟ ਵੀ ਇੱਥੋਂ ਬਣਾ ਕੇ ਲੈ ਕੇ ਆਵਾਂਗੀ ਓਕੇ ਠੀਕ ਆ ਆ ਵੇਖ ਲਓ ਆਂਟੀ ਕਹਿੰਦੇ ਮੈਂ ਤੈਨੂੰ ਬਾਹਰ ਨੂੰ ਨਿਊਯਾਰਕ ਨੂੰ ਲੈ ਜਾਣਾ ਆ ਤੇ ਕੋਈ ਮੇਰੀ ਮੰਮੀ ਨੂੰ ਵੀ ਸਮਝਾਏ ਵੀ ਬਾਹਰ ਨੂੰ ਵੀ ਚਾਹੀਦਾ ਆ ਆ ਕਿਤੇ ਮੈਨੂੰ ਭੇਜ ਦਿੰਦੀ ਪਿੰਡ ਨੂੰ ਕਿਤੇ ਮੈਨੂੰ ਭੇਜ ਦਿੰਦੀ ਆ ਕਿਸੇ ਦੇ ਘਰ ਟਿਊਸ਼ਨ ਪੜ੍ਹਨ ਨੂੰ ਕਿਤੇ ਮੈਨੂੰ ਭੇਜ ਦਿੰਦੀ ਆ ਕਿਸੇ ਨੂੰ ਕਹਿੰਦੀ ਇਹਨੂੰ ਲੈ ਜਾਓ ਇਹਨੂੰ ਖਿਡਾਉਣ ਲੈ ਜਾਓ ਗਲੀ 'ਚ ਸਟੈਪੂ ਖੇਡਣ ਨੂੰ ਲਾ ਦਿੰਦੀ ਆ ਮੈਨੂੰ ਨਹੀਂ ਪਤਾ ਪਤਾ ਪਿਛਲੀ ਵਾਰ ਮੈਂ ਇਸ ਨੂੰ ਮੰਮੀ ਕਹਿੰਦੀ ਸੀਗੀ ਵੀ ਤੂੰ ਪਿਛਲੀ ਵਾਰ ਬਾਹਲੀਆਂ ਇਸ਼ਾਰਤਾਂ ਕੀਤੀਆਂ ਨਾ ਇਸ ਵਾਰ ਤੈਨੂੰ ਪਤਾ ਕੀ ਕਰਨਾ ਤੈਨੂੰ ਡਿਸਿਪਲਿਨ ਸਿਖਾਉਣਾ ਆ ਹੁਣ ਉਹ ਕੀ ਹੁੰਦਾ ਆ ਡਿਸਿਪਲਿਨ ਸਿਖਾਉਣਾ ਮੈਨੂੰ ਮੈਂ ਕਦੀ ਟੇਬਲ ਸਿੱਖਾਂ ਕਦੀ ਪੋਈਮਾਂ ਸਿੱਖਾਂ ਕਦੀ ਇੰਗਲਿਸ਼ ਦੀ ਕਲਾਸ ਵੀ ਲੱਗਦੀ ਆ ਪੰਜਾਬੀ ਦੀ ਕਲਾਸ ਵੀ ਲੱਗਦੀ ਆ ਅਤੇ ਨਾਲੇ ਮੈਂ ਹੁਣ ਡਿਸਿਪਲਿਨ ਵੀ ਸਿੱਖ ਲਾਂ ਮੇਥੋਂ ਨਹੀਂ ਹੁੰਦਾ ਅੰਕਲ ਤੁਸੀਂ ਦੱਸਿਓ ਹੈਲੋ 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 ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਕੌਣ ਬੋਲਦੇ ਹੋ ਕਰਮ ਸਿੰਘ ਬੋਲ ਰਿਹਾ ਜੀ ਮੈਂ ਕੈਲੀਫੋਰਨੀਆ ਤੋਂ ਕੈਲੀਫੋਰਨੀਆ ਅੱਛਾ ਹਾਂਜੀ ਮੈਨੂੰ ਪਤਾ ਕੈਲੀਫੋਰਨੀਆ ਹੈਗਾ ਬਾਹਰ ਹੈਗਾ ਉਹ ਬਾਹਰ ਹੈ ਨਾ ਛੁੱਟੀਆਂ ਪੈ ਰਹੀਆਂ ਸੀਗੀਆਂ ਨਾ ਤੁਸੀਂ ਜਾਣਾ ਕਿੱਥੇ ਛੁੱਟੀਆਂ ਚ ਮੈਂ ਕਿੱਥੇ ਜਾਣਾ ਮੈਂ ਤਾਂ ਆਪਣੇ ਡਿਊਟੀ ਤੇ ਹੋਣਾ ਨਾ ਜਾਓ ਫਿਰ ਤੁਸੀਂ ਮੇਰੀ ਸ਼ਿਕਾਇਤ ਲਾਣੀ ਮੈਂ ਟਾਈ ਦੂਜੀ ਪਾਈ ਆ ਬਾਏ ਮੈਂ ਨਹੀਂ ਤੁਹਾਡੇ ਨਾਲ ਗੱਲ ਕਰਨੀ ਬਾਏ ਅੰਕਲ ਸਤਿ ਸ਼੍ਰੀ ਅਕਾਲ ਆ ਵੇਖ ਲਓ ਅੰਕਲ ਨੇ ਮੇਰੀ ਸ਼ਿਕਾਇਤ ਲਾਈ ਕਹਿੰਦੇ ਤੂੰ ਟਾਈ ਨਹੀਂ ਮੈਚਿੰਗ ਪਾਈ ਫਿਰ ਕੀ ਹੋ ਗਿਆ ਹੁਣ ਮੈਨੂੰ ਛੁੱਟੀਆਂ ਪੈ ਗਈਆਂ ਆ ਅਤੇ ਮੈਂ ਨਾ ਜਾਣਾ ਆ ਨਿਊ ਜਰਸੀ ਜਿੱਥੇ ਹੋ ਰਿਹਾ ਆ ਸ਼ੋ ਦਿਲਜੀਤ ਦੋਸਾਂਝ ਜੀ ਦਾ ਉੱਥੇ ਰੋਟੀ ਖਾਣ ਨੂੰ ਮਿਲੂਗੀ ਸ਼ੋ ਵੇਖਣ ਨੂੰ ਮਿਲੇਗਾ ਨਾਲੇ ਮੈਂ ਤਾਂ ਲੱਕੀ ਵੈਸੇ ਹੀ ਹੈਗੀ ਹਾਂ ਲੱਕੀ ਡਰਾ ਦੇ ਵਿੱਚ ਮੇਰਾ ਨਾਮ ਹੀ ਨਿਕਲੂਗਾ ਨਾਲੇ ਮੈਂ ਤਾਂ ਉਹਨਾਂ ਨੂੰ ਮੈਸੇਜ ਕਰਤਾ ਸਹੀ ਵਾਲਾ ਮੈਨੂੰ ਤਾਂ ਜਵਾਬ ਪਤਾ ਸੀਗਾ ਹੁਣ ਤੁਸੀਂ ਸਾਰੇ ਜਾਓ ਆਪਾਂ ਨਾ ਅਗਲੀ ਵਾਰ ਫਿਰ ਮਿਲਾਂਗੇ ਨਵਾਂ ਟੌਪਿਕ ਲੈ ਕੇ ਆਵਾਂਗੇ ਠੀਕ ਹੈ ਜੀ ਚੰਗਾ ਜੀ ਛੁੱਟੀਆਂ ਮਨਾ ਕੇ ਆਓ ਬਾਏ